हुण वेखदे आं खबरां तफसील दे नाल। सब तो पहला गल करदे आं पंजाब दे मत्थे ते लगे दाग दी। जी हाँ, नशियां दा दाग जिहा दाग है जिहड़ा कि पंजाब दी जवानी नूं भी निकल गया ते पंजाब दी इज्जत नूं भी खोखला कर गया। नशे दे क्राइम च पंजाब नंबर वन आया। जी हाँ, नैशनल क्राइम रिकॉर्ड ब्यूरो दी रिपोर्ट दे विच, NCRB दी रिपोर्ट दे विच इह खुलासा होया, पंजाब च नशे दा क्राइम रेट 32.8% दर्ज कीता गया। जी हाँ, इह अंकड़ा बेहद गंभीर समझिया जा सकदा है। नंबर वन पंजाब की स्थिति विखाई देती है नशियां के मामले के विच। पंजाब की 15% तो वध आबादी नशेड़ी है, यह कहती है NCRB रिपोर्ट। पंजाब 30 लाख तो वध लोग नशे का सेवन करते हैं, यह कहती है NCRB की रिपोर्ट। नशियां से सब तो वध गिरफ्तारियां पंजाब हुई, यह कहती है NCRB की रिपोर्ट। तो वाकई ची इस NCRB की रिपोर्ट के जो खुलासा होया पंजाब नू, जिस ढंग के नाल पंजाब दे विचों अंकड़े निकल के सामने आए ने, किड्डे वड्डे पद्धर से नशे का यह छेवां दरिया वग रहा है। नशेड़ी होंदे जा रहे हैं पंजाब के गभरू, ना सिर्फ गभरू सगों मुटियारा भी। तस्वीर वीडियोज़ कई बार असी वायरल होंदिया वेखियां, यह NCRB के अंकड़े उही गल का प्रगटावा कर रहे हैं। पंजाब NDPS के तहत 9972 FIR दर्ज हुई, 13000 गिरफ्तारियां हुई पंजाब नशे के मामले। NDPS के तहत दर्ज हुई FIR तीजे स्थान पर है पंजाब। गुजरात नशे का क्राइम रेट सब तो घट है, 0.7%। सो गुजरात जिथे सब तो हेठले पायदान से नज़र आता है, पंजाब सब तो मूहरे नज़र आता है। तो यह कोई तमगा नहीं है, कोई मैडल नहीं है, कोई इज्जत नहीं है, सगों लानत है, सगों बेइज्जती है, सगों एक धब्बा है पंजाब के मत्थे ते जड़ा कि धोना वाकई च औखा है। पंजाब दे विच नशे का मकड़ जाल फैलता जा रहा है। NCRB की रिपोर्ट भी इस तथ्य को दर्शाती विखाई दे रही है। श्रोमणी अकाली दल के सीनियर आगू डॉक्टर दलजीत सिंह चीमा इस वेल्ले साडे नाल फोन लाइन पर जुड़ चुके हैं, उन्होंने गलबात करते हैं। चीमा साहब, खबर जी असी सुना पा रहे हैं दिल नूं दुख देने वाली, यह खबर अफसोस होंगे अजिही खबर पढ़न लग्या भी, पर पंजाब का की हाल बन गया है? NCRB के अंकड़े जो दर्शा रहे हैं, की कहोगे? देखो, बहुत ज़्यादा दुख की गल है कि पंजाब किस हद तक नशियां दे विच फस चुका, क्योंकि इन चीजा नूं कोई झुठला नहीं सकता। ये जिहड़े नैशनल लैवल दे उत्ते जिहड़े हैगे आ उहदे क्राइम ब्यूरो दे अंकड़े, क्योंकि सारियां स्टेटां दे विचों जो ऑफिशियल अंकड़े इकट्ठे हो के आउंदे आ जी, इहो अंकड़ियां दा चार्ट है जिहदे विच पंजाब दी इन्नी माड़ी हालत हो गई है कि 15% जिस तरह तुसीं दस रहे हो लोकी नशे दे आदी हो गए। बिल्कुल, और मैं समझदा इस वेले पंजाब नूं किसी रिपोर्ट नूं पढ़न दी लोड़ नहीं है। ਤੁਸੀਂ ਪੰਜਾਬ ਦੇ ਵਿੱਚੋਂ ਨਿਕਲੋ, ਤੁਸੀਂ ਪੰਜਾਬ ਦੀ ਕਿਸੇ ਦਿਨ ਦੀ ਅਖਬਾਰ ਪੜ੍ਹ ਲਓ, ਤੁਸੀਂ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਘਟਨਾਵਾਂ ਪੜ੍ਹ ਲਓ, ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਸੱਥ ਦੇ ਵਿੱਚ 5 ਮਿੰਟ ਪਿੰਡ ਦੇ ਵਿੱਚ ਬੈਠ ਕੇ ਲੋਕਾਂ ਨਾਲ ਗੱਲ ਕਰ ਲਓ, ਬਿਲਕੁਲ ਤੁਹਾਨੂੰ ਇਸ ਤੋਂ ਵੀ ਮਾੜੀ ਤਸਵੀਰ ਜਿਹੜੀ ਹੈ ਪੰਜਾਬ ਦੀ ਉਹ ਨਜ਼ਰ ਆਊਗੀ। ਬਿਲਕੁਲ, ਕਿਉਂਕਿ ਹੁਣ ਤਾਂ ਕਮਰੇ ਸਾਡੀਆਂ ਇਹ ਹੋ ਗਈਆਂ ਕਿ ਇੱਕ ਡਰੋਨ ਆ ਗਿਆ, ਦੂਜਾ ਡਰੋਨ ਚਲਾ ਗਿਆ, ਨਸ਼ਿਆਂ ਦੀ ਖੇਪ ਆ ਗਈ, ਹਥਿਆਰਾਂ ਦੀ ਖੇਪ ਆ ਗਈ। ਇਸ ਤੋਂ ਇਲਾਵਾ ਸਾਡੀਆਂ ਫਰੰਟ ਪੇਜ ਦੀ ਅਖਬਾਰਾਂ ਦੇ ਵਿੱਚ ਹੋਰ ਕੋਈ ਖਬਰ ਨਹੀਂ ਕਿ ਕਿੰਨੀਆਂ ਫਰੌਤੀਆਂ ਵਾਸਤੇ ਚਿੱਠੀਆਂ ਆ ਗਈਆਂ, ਜਿਨ੍ਹਾਂ ਨੂੰ ਫਰੌਤੀ ਵਾਸਤੇ ਚੁੱਕਿਆ ਸੀ ਕਿੰਨਿਆਂ ਦੀ ਮੌਤ ਹੋ ਗਈ। ਬਿਲਕੁਲ, ਇਸ ਕਰਕੇ ਜਿਹੜੇ ਅਖਬਾਰਾਂ ਦੇ ਪਹਿਲੇ ਪੰਨੇ ਨੇ ਉਹ ਆਪਣੇ ਆਪ ਗਵਾਹੀ ਪਾਤੇ ਆ। ਬਿਲਕੁਲ, ਅਖਬਾਰਾਂ ਦੇ ਸਫ਼ਿਆਂ ਦੇ ਵਿੱਚ ਸਾਰੀ ਸੱਚਾਈ ਬਿਆਨ ਹੋ ਜਾਂਦੀ ਹੈ। NCRB ਦੀ ਰਿਪੋਰਟ ਵੀ ਉਹੀ ਬਿਆਨ ਕਰਦੀ ਵਿਖਾਈ ਦਿੰਦੀ ਹੈ। ਪਰ ਚੀਮਾ ਸਾਹਿਬ, ਇੱਥੇ ਸਮੱਸਿਆ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ, ਕਿਉਂਕਿ ਇਹ ਇੱਕ ਇਕੱਲੀ ਨਸ਼ਿਆਂ ਦੀ ਸਮੱਸਿਆ ਨਹੀਂ ਹੈ। ਨਸ਼ਿਆਂ ਦੇ ਨਾਲ ਨਸ਼ੇ ਨਸ਼ੇੜੀਆਂ ਕੋਲੋਂ ਪੁੱਛੋ, ਉਹ ਕਹਿੰਦੇ ਨੇ ਰੁਜ਼ਗਾਰ ਨਹੀਂ ਹੈ। ਨਸ਼ੇੜੀਆਂ ਕੋਲੋਂ ਪੁੱਛੋ, ਉਹ ਕਹਿੰਦੇ ਨਸ਼ਾ ਬੜੀ ਆਸਾਨੀ ਦੇ ਨਾਲ ਸਾਨੂੰ ਮਿਲ ਜਾਂਦਾ ਹੈ। ਸੋ ਵਾਕਈ 'ਚ ਹੀ ਕਾਨੂੰਨ ਵਿਵਸਥਾ ਦੀ ਸਥਿਤੀ ਹੋਵੇ ਭਾਵੇਂ ਨਸ਼ਿਆਂ ਦੀ ਸਥਿਤੀ ਹੋਵੇ, ਪੰਜਾਬ ਦੀ ਇਹ ਹਾਲਤ ਵਾਕਈ 'ਚ ਹੀ ਡਰਾਉਣ ਵਾਲੀ ਪ੍ਰਤੀਤ ਹੁੰਦੀ ਹੈ। ਕਿਸ ਦਾ ਫੇਲੀਅਰ ਸਮਝਦੇ ਹੋ? ਦੇਖੋ, ਗੱਲ ਇਹ ਹੈ ਕਿ ਅਸੀਂ ਜਦੋਂ ਸਾਡੀ ਸਰਕਾਰ ਸੀ ਤੇ ਬੜੀ ਹੱਦ ਤੱਕ ਇਹ ਚੀਜ਼ਾਂ ਕੰਟਰੋਲ ਕਰਕੇ ਰੱਖੀਆਂ ਸੀ, ਨਾਲ ਰੀਹੈਬਿਲੀਟੇਸ਼ਨ ਦਾ ਵੀ ਚੱਲਦਾ ਸੀ, ਨਾਲ ਇੰਪਲੋਇਮੈਂਟ ਦਾ ਵੀ ਚੱਲਦਾ ਸੀ। ਤੇ ਉਸ ਵੇਲੇ ਸਾਡੀਆਂ ਜਿਹੜੀਆਂ ਪਾਰਟੀਆਂ ਸੀ, ਚਾਹੇ ਕਾਂਗਰਸ ਸੀ ਜਾਂ ਆਮ ਆਦਮੀ ਪਾਰਟੀ ਸੀ, ਇਹਨਾਂ ਲੋਕਾਂ ਨੇ ਇੰਨਾ ਸਟੇਟ ਨੂੰ ਭੰਡਿਆ ਸੀ ਹਦੇ ਕਿ ਉਦੋਂ ਜਿਹੜੀ ਹੈ ਨਸ਼ੇ ਉਦੋਂ ਵੀ ਜ਼ਰੂਰ ਸੀ, ਲੇਕਿਨ ਆਹ ਹਾਲਤ ਨਹੀਂ ਸੀ ਜੋ ਅੱਜ ਪਹੁੰਚੀ। ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਜਿੱਤਣ ਵਾਸਤੇ ਫਿਲਮਾਂ ਵੀ ਬਣਾਈਆਂ ਉੜਦਾ ਪੰਜਾਬ। ਬਿਲਕੁਲ, ਤੇ ਅਸੀਂ ਉਦੋਂ ਇਹਨਾਂ ਨੂੰ ਕਹਿੰਦੇ ਸੀ ਕਿ ਜਿਹੜੀ ਨਸ਼ਾ ਹੈ ਇੱਕ ਬਹੁਤ ਗੰਭੀਰ ਸਮਾਜਿਕ ਸਮੱਸਿਆ, ਇਹਦੇ 'ਤੇ ਗੰਦੀ ਰਾਜਨੀਤੀ ਨਾ ਕਰੋ, ਇੱਕ ਗਲੋਬਲ ਸਮੱਸਿਆ, ਤੁਸੀਂ ਇਹਦੇ 'ਚ ਕੰਟਰੋਲ ਕਰਨ ਵਾਸਤੇ ਜਿਹੜੀ ਹੈ ਉਹ ਸਾਡਾ ਜਿਹੜੀ ਹੈ ਨਾਲ ਖੜੋ। ਇਸ ਤਰੀਕੇ ਜਿਹੜੀ ਜਿਹੜਾ ਤੁਸੀਂ ਪ੍ਰਚਾਰ ਕਰਦੇ ਹੋ ਇਹ ਪੰਜਾਬ ਦਾ ਹੋਰ ਨੁਕਸਾਨ ਕਰੇਗਾ।
ਅੱਜ ਇਹਨਾਂ ਲੋਕਾਂ ਨੇ ਜਿਹੜਾ ਹੈਗਾ ਹੁਣ ਜਦੋਂ ਗੁੰਮਰਾਹ ਕਰ ਕਰਕੇ ਕੂੜ ਪ੍ਰਚਾਰ ਦੇ ਨਾਲ ਸੱਤਾ ਤੇ ਸੰਭਾਲੀ, ਪਰ ਹੁਣ ਤੁਹਾਡੇ ਸਾਹਮਣੇ ਪੰਜ ਸਾਲ ਕਾਂਗਰਸ ਤੇ ਨਿਕਲ ਗਏ, ਉਦੋਂ ਵੀ ਹਰ ਤਰ੍ਹਾਂ ਦਾ ਮਾਫੀਆ ਜਿਹੜਾ ਕਈ ਗੁਣਾ ਬਜਾ ਕੇ ਚਲਾ ਗਿਆ, ਚਾਹੇ ਨਸ਼ਿਆਂ ਦਾ ਮਾਫੀਆ ਸੀ, ਚਾਹੇ ਰੇਤਾ ਵਾਲਾ ਮਾਫੀਆ ਸੀ, ਚਾਹੇ ਨਜਾਇਜ਼ ਸ਼ਰਾਬ ਦਾ ਮਾਫੀਆ ਸੀ, ਚਾਹੇ ਜ਼ਰੀਲੇ ਖਿਲਾਫ਼ ਦੇ ਕਿੰਨੇ ਕਿੱਸੇ ਹੋਏ। ਅੱਜ ਵੀ ਸੁਪਰੀਮ ਕੋਰਟਾਂ ਉੱਥੇ ਫਟਕਾਰਾਂ ਪਾ ਰਹੀਆਂ ਕਿ ਤੁਸੀਂ ਕਿਸੇ ਵੀ ਬੰਦੇ ਦੇ ਖਿਲਾਫ਼ ਜਿਸ ਤਰ੍ਹਾਂ ਦਾ ਕੇਸ ਦਰਜ ਕਰਤਾ ਸੀ, ਕਿਸੇ ਵੀ ਵੱਡੇ ਬੰਦੇ ਦੇ ਖਿਲਾਫ਼ ਕੇਸ ਨਹੀਂ ਦਰਜ ਕੀਤਾ, ਤੇ ਹੁਣ ਤੇ ਆਤੀ ਹੋਈ ਤੇ ਹੁਣ ਤਾਂ ਸਰਕਾਰ ਨਾਂ ਦੀ ਕਿਸੇ ਚੀਜ਼ ਨਹੀਂ ਲੱਭਦੀ। ਬਿਲਕੁਲ ਵਾਕਈ ਜੀ, ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ ਭਾਵੇਂ ਨਸ਼ਿਆਂ ਦੀ ਸਥਿਤੀ ਹੋਵੇ, ਪੰਜਾਬ ਦੇ ਵਿੱਚ ਹਾਲਤ ਮਾੜੇ ਹੁੰਦੇ ਜਾ ਰਹੇ ਨੇ। NCRB ਦੀ ਰਿਪੋਰਟ ਵੀ ਇਸੇ ਗੱਲ ਦਾ ਖੁਲਾਸਾ ਕਰਦੀ। ਬਹੁਤ ਸ਼ੁਕਰੀਆ ਚੀਮਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇਸ ਪੂਰੇ ਮਸਲੇ ਨੂੰ ਲੈ ਕੇ। ਸਾਡੇ ਨਾਲ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਵੀ ਫੋਨ ਲਾਈਨ 'ਤੇ ਜੁੜ ਚੁੱਕੇ ਨੇ। ਖਹਿਰਾ ਸਾਹਿਬ, ਤੁਹਾਡਾ ਵੀ ਸਵਾਗਤ ਹੈ PDC ਨਿਊਜ਼ 'ਤੇ। ਕੀ ਸਮਝਦੇ ਹੋ ਖਹਿਰਾ ਸਾਹਿਬ? ਚੀਮਾ ਸਾਹਿਬ ਸਾਡੇ ਨਾਲ ਜੁੜੇ ਸੀ, ਉਹ ਕਹਿੰਦੇ 5 ਸਾਲ ਕਾਂਗਰਸ ਦੇ ਲੰਘ ਗਏ, ਹੁਣ 6-8 ਮਹੀਨੇ ਜਿੰਨੇ ਵੀ ਮਹੀਨੇ ਆਮ ਆਦਮੀ ਪਾਰਟੀ ਦੇ ਵੀ ਲੰਘ ਗਏ, ਹਾਲਤ ਸੁਧਰਦੀ ਨਹੀਂ ਜਾ ਰਹੀ ਸਗੋਂ ਵਿਗੜਦੀ ਜਾ ਰਹੀ। NCRB ਦੀ ਰਿਪੋਰਟ ਦੇ ਵਿੱਚ ਵੀ ਇਹੀ ਖੁਲਾਸਾ ਹੋ ਰਿਹਾ, ਕਿਸ ਦਾ ਫੇਲੀਅਰ ਸਮਝਦੇ ਹੋ? ਦੇਖੋ, ਪਿਛਲੀਆਂ ਸਰਕਾਰਾਂ ਬਾਰੇ ਤਾਂ ਮੈਂ ਇੰਨਾ ਕਹੂੰਗਾ ਕਿ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕਰਤਾ ਵਾ। ਲੋਕਾਂ ਨੇ ਇਹਨਾਂ ਇਸ਼ੂਜ਼ ਕਰਕੇ, ਨਸ਼ੇ ਕਰਕੇ, ਬੇਅਦਬੀ ਕਰਕੇ, ਭ੍ਰਿਸ਼ਟਾਚਾਰ ਕਰਕੇ ਪੁਰਾਣੀਆਂ ਸਾਰੀਆਂ ਸਰਕਾਰਾਂ ਨੂੰ ਚਲਦੇ ਕੀਤਾ, ਔਰ ਉਹਨਾਂ ਨੂੰ ਇਸ ਉਮੀਦ ਨਾਲ ਚਲਦੇ ਕੀਤਾ ਕਿ ਨਵੀਂ ਸਰਕਾਰ ਜਿਹੜੀ ਬਣੇਗੀ ਇਹ ਸਾਰੇ ਮਸਲਿਆਂ ਦਾ ਹੱਲ ਕਰੇਗੀ। ਔਰ ਕੇਜਰੀਵਾਲ ਨੇ ਕਿਤੇ ਨਾ ਕਿਤੇ ਬਹੁਤ ਛੱਤਾਂ ਤੇ ਚੜ ਕੇ ਇਹ ਸ਼ੋਰ ਮਚਾਇਆ ਸੀਗਾ ਕਿ ਮੈਂ ਬੇਅਦਬੀ ਨੂੰ 24 ਘੰਟੇ ਚ ਹੱਲ ਕਰ ਦੂੰਗਾ, ਨਸ਼ਿਆਂ ਦੇ ਨੱਥ ਪਾਊਂਗਾ, ਡਰੱਗ ਮਾਫੀਆ ਨੂੰ ਪੰਜਾਬ ਚੋਂ ਸਰਾਸਰ ਖਤਮ ਕਰ ਦੋ, ਇਸੇ ਤਰ੍ਹਾਂ ਹੋਰ ਵੀ ਵਾਅਦੇ ਕੀਤੇ ਸੀ। ਲੇਕਿਨ ਜਿਹੜੀ NCRB ਦੀ ਰਿਪੋਰਟ ਆ ਉਹ ਸਾਰੇ ਨਸ਼ਿਆਂ ਦੇ ਕ੍ਰਾਈਮ ਵਿੱਚ, ਕ੍ਰਾਈਮ ਰਿਲੇਟਡ ਟੂ ਡਰੱਗਸ ਵਿੱਚ ਇਟ ਇਜ਼ ਸ਼ੋਇੰਗ ਪੰਜਾਬ ਐਟ ਨੰਬਰ 1, ਜਿਹੜੀ ਕਿ ਬਹੁਤ ਸ਼ਰਮ ਦੀ ਗੱਲ ਹੈਗੀ ਆ। ਔਰ ਇਹਨਾਂ ਨੂੰ ਹੁਣ ਇਹ ਕਹਿਣਾ ਕਿ ਹੁਣ ਸਾਨੂੰ ਹੋਰ ਸਮਾਂ ਚਾਹੀਦਾ, ਇਹ ਮੈਂ ਸਮਝਦਾ ਕਿ ਸਰਾਸਰ ਗਲਤ ਇੱਕ ਇਹਨਾਂ ਦੀ ਦਲੀਲ ਹੈ, ਕਿਉਂਕਿ ਆਲਮੋਸਟ 1/5 ਆਫ ਦਾ ਟੈਨਿਓਰ ਇਹ ਪਾਸ ਕਰ ਚੁੱਕੇ ਨੇ, ਹੋਰ 1-2 ਮਹੀਨਿਆਂ ਦੇ ਵਿੱਚ ਸਾਲ ਪੂਰਾ ਹੋ ਜਾਣਾ ਇਹਨਾਂ ਦਾ, ਆਮ ਆਦਮੀ ਪਾਰਟੀ ਦਾ, ਸਰਕਾਰ ਦਾ। ਇਸ ਲਈ ਇਹਨਾਂ ਦਾ ਫੇਲੀਅਰ ਸਾਹਮਣੇ ਨਜ਼ਰ ਆ ਰਿਹਾ। ਇਟ ਇਜ਼ ਲਾਈਕ ਵਾਟ ਸ਼ੁਡ ਆਈ ਸੇ, ਕਲੋਸਲ ਫੇਲੀਅਰ ਆਫ ਪੰਜਾਬ ਗਵਰਨਮੈਂਟ ਟੂ ਕੰਟਰੋਲ ਡਰੱਗਸ। ਔਰ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇੱਕ ਤਾਂ ਹੁੰਦੀ ਨਾ NCRB ਦੀ ਰਿਪੋਰਟ, ਇੱਕ ਹੁੰਦੀ ਆ ਜ਼ਮੀਨੀ ਹਕੀਕਤ। ਮੈਨੂੰ ਪਿੰਡਾਂ ਚ ਜਾਣ ਦਾ ਮੌਕਾ ਮਿਲਦਾ ਵਾ, ਇੰਨੇ ਜ਼ਿਆਦਾ ਬੇਤਹਾਸ਼ਾ ਨਸ਼ੇ ਨੇ ਪੰਜਾਬ ਦੇ ਵਿੱਚ। ਔਰ ਤੁਸੀਂ ਦੇਖਿਆ ਛੋਟੀ ਛੋਟੀਆਂ ਵੀਡੀਓਜ਼, ਮੈਂ ਆਪਣੇ ਟਵਿੱਟਰ ਹੈਂਡਲ ਤੇ ਵੀ ਸ਼ੇਅਰ ਕੀਤੀਆਂ, ਔਰਤਾਂ ਰੋ ਰਹੀਆਂ ਨੇ। ਚੰਦ ਦਿਨ ਪਹਿਲਾਂ ਮੈਂ ਸ਼ੇਅਰ ਕੀਤੀ ਸੀ, ਇੱਕ ਅੰਮ੍ਰਿਤਧਾਰੀ ਔਰਤ ਸੀ, ਉਹ ਕਹਿੰਦੀ ਮੇਰੇ 4-5 ਸਾਡੇ ਫੈਮਿਲੀ ਮੈਂਬਰਸ ਨੇ ਇੱਕ ਦੂਜੇ ਨੂੰ ਟੀਕੇ ਲਾਈ ਜਾਂਦੇ ਨੇ। ਔਰ ਇਸ ਤਰ੍ਹਾਂ ਨਾਲ ਕੀ ਹੈ ਕਿ ਕ੍ਰਾਈਮ ਬਹੁਤ ਜ਼ਿਆਦਾ ਵਾ ਪੰਜਾਬ ਦੇ ਵਿੱਚ ਡਰੱਗਸ ਰਿਲੇਟਡ। ਔਰ ਤੁਸੀਂ ਦੇਖਿਆ ਸਨੈਚਿੰਗ, ਇੱਕ ਦਿਨ ਸੋਸ਼ਲ ਮੀਡੀਆ ਤੇ ਆ ਰਿਹਾ ਸੀਗਾ, ਇਹ ਜਿਹੜੇ ਮੋਟਰਸਾਈਕਲ ਤੋਂ ਚੱਲਦੇ ਸਵਾਰ ਇੱਕ ਔਰਤ ਦੇ ਕੰਨ ਦਾ ਪਰਦਾ, ਮਤਲਬ ਕੰਨ ਹੀ ਪਾੜ ਕੇ ਉਹਦੀਆਂ ਵਾਲੀਆਂ ਲਾ ਕੇ ਲੈ ਗਏ, ਪਰਸ ਖੋਹ ਕੇ ਲੈ ਜਾਂਦੇ ਆ। ਇਹ ਸਾਰਾ ਨਸ਼ੇੜੀਆਂ ਦਾ ਹੀ ਕ੍ਰਾਈਮ ਹੈ ਮੈਜੋਰਿਟੀ। ਔਰ ਜੇ ਮੈਂ ਗੱਲ ਕਰਾਂ ਕ੍ਰਾਈਮ ਦੀ, ਤੁਸੀਂ ਹੈਰਾਨ ਹੋਵੋਗੇ ਕਿ ਅਪਟਿਲ ਨਾਓ ਇਨ ਦਾ ਲਾਸਟ ਅਬਾਊਟ 9 ਮੰਥਸ ਜਿੰਨਾ ਵੀ ਇਹਨਾਂ ਦਾ ਹੈਗਾ, 200 ਟਾਰਗੇਟਡ ਕਿਲਿੰਗਸ ਹੋ ਗਈਆਂ ਜੀ, ਟਾਰਗੇਟ ਕਿਲਿੰਗਸ, ਸਿੱਧੂ ਮੂਸੇਵਾਲੇ ਤੋਂ ਲੈ ਕੇ ਸੰਦੀਪ ਅੰਬੀਆਂ ਨੰਗਲ ਤੋਂ ਲੈ ਕੇ ਜਿਹੜਾ ਹਰਮਨ ਮਾਰਿਆ ਵਿਚਾਰਾ ਉਹ ਰੈਨਸਮ ਦੀ ਖਾਤਰ ਜਿੱਦਰਵਾਹੇ ਦਾ, ਤੇ ਅੱਜ ਹੀ ਹੁਣ ਮੈਨੂੰ ਤੁਹਾਨੂੰ ਸਭ ਨੂੰ ਪਤਾ ਹੋਵੇਗਾ ਕਿ ਇੱਕ ਨੌਜਵਾਨ ਜਿਹਦਾ ਚੰਦ ਦਿਨ ਪਹਿਲਾਂ ਸ਼ਾਦੀ ਹੋਈ ਆ ਸੁਖਬੀਰ, ਉਹਦੀ ਲਾਸ਼ ਮਿਲੀ ਆ, ਉਹਦਾ ਗਲਾ ਕੱਟਿਆ ਹੋਇਆ ਸੀਗਾ ਸਰਹੰਦ ਫੀਡਰ ਕਨਾਲ ਚੋਂ ਫਰੀਦਕੋਟ ਦੇ ਲਾਗਿਓ। ਸੋ ਦੇਰ ਇਸ ਕੀ ਕਹਿੰਦੇ ਹੁੰਦੇ ਕਿ ਜਿੱਦਾਂ ਹਨੇਰਗਰਦੀ ਮੱਚੀ ਹੋਈ ਆ ਪੰਜਾਬ, ਪੁੱਛਣ ਵਾਲਾ ਹੀ ਕੋਈ ਨੀ। ਔਰ ਇੰਨੀਆਂ ਜ਼ਿਆਦਾ ਕਾਲਸ ਆ ਰਹੀਆਂ ਲੋਕਾਂ ਨੂੰ, ਜਿਸ ਹਿਸਾਬ ਦੇ ਨਾਲ ਤੁਸੀਂ ਇੰਨੀਆਂ ਵਾਕਈ ਚ ਇਹ ਗੱਲਾਂ ਵਾਕਈ ਚ ਡਰਾਉਂਦੀਆਂ ਨੇ, ਇੱਕ ਪੰਜਾਬੀ ਹੋਣ ਦੇ ਨਾਤੇ ਸਿਰ ਸ਼ਰਮ ਦੇ ਨਾਲ ਵੀ ਝੁਕਾਉਂਦੀਆਂ ਨੇ, ਪਰ ਤੁਸੀਂ ਹੁਣ ਕਾਂਗਰਸ ਪਾਰਟੀ ਚੋਂ ਪਿਛਲੀ ਕਾਂਗਰਸ ਸਰਕਾਰ ਦੇ ਉੱਪਰ ਵਿਰੋਧੀ ਹਮਲੇ ਕਰਦੇ ਨੇ, ਆਮ ਆਦਮੀ ਪਾਰਟੀ ਵੀ ਬਰਾਬਰ ਦੀ ਕਸੂਰਵਾਰ ਹੈ, ਖੁਦ ਮੁਖਤਿਆਰੀ ਦੀ ਗੱਲ ਵੀ ਤੁਸੀਂ ਕਰਦੇ ਹੋ, ਕਿ ਵਾਕਈ ਚ ਸਰਕਾਰ ਦੇ ਹੱਥ ਵਾਸ ਕੁਝ ਹੈ ਵੀ ਜਾਂ ਫਿਰ ਨਹੀਂ, ਕਿਉਂਕਿ ਹਰ ਪਾਸੇ ਬੁਰਾ ਹਾਲ ਨਜ਼ਰ ਆ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ। ਨਹੀਂ, ਸਰਕਾਰ ਦੇ ਹੱਥ ਕਿਉਂ ਨਹੀਂ ਹੈਗਾ ਜੀ? ਜੇ ਸਰਕਾਰ ਵੀ ਨਹੀਂ ਕਰ ਸਕਦੀ, ਫਿਰ ਸਰਕਾਰ ਦਾ ਸਾਰਾ ਹਮਲਾ ਡਿਸਪੈਂਡ ਕਰ ਦੇਣਾ ਚਾਹੀਦਾ, ਫਿਰ ਇਹਨੂੰ ਵੀ ਪ੍ਰਾਈਵੇਟਾਈਜ਼ ਕਰ ਦਿਓ, ਜਿੱਦਾਂ ਬਾਕੀ ਸਾਰੇ ਮਹਿਕਮੇ ਤੁਸੀਂ ਦੇ ਰਹੇ ਹੋ ਇਹਨੂੰ ਸਰਕਾਰ ਨੂੰ ਪ੍ਰਾਈਵੇਟ ਹੱਥਾਂ 'ਚ ਦੇ ਦਿਓ। ਅਗਰ ਸਰਕਾਰ ਨਹੀਂ ਕਰ ਸਕਦੀ ਦੈਨ ਸਰਕਾਰ ਨੂੰ ਰਹਿਣ ਦਾ ਅਧਿਕਾਰ ਹੀ ਕੋਈ ਨਹੀਂਗਾ, ਔਰ ਸਭ ਕੁਝ ਸਰਕਾਰ ਦੇ ਹੱਥ ਵਿੱਚ ਆ। ਲੈਟ ਮੀ ਟੈਲ ਯੂ, ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਕੋਟ ਹੈ, ਵੈਨ ਦੇਰ ਇਜ਼ ਅ ਵਿਲ ਦੇਰ ਇਜ਼ ਅ ਵੇ। ਜੇ ਇੱਛਾ ਸ਼ਕਤੀ ਹੈ ਨਹੀਂਗੀ, ਹੁਣ ਭਗਵੰਤ ਸਿੰਘ ਮਾਨ ਮੇਰੇ ਹਿਸਾਬ ਦੇ ਨਾਲ ਉਹਦੇ ਕੋਲ ਡਾਇਰੈਕਟ ਕੰਟਰੋਲ ਹੀ ਹੈ ਨਹੀਂਗਾ, ਬਿਲਕੁਲ, ਔਰ ਉਹਦਾ ਉਹਦਾ ਰਿਮੋਟ ਕੰਟਰੋਲ ਦਿੱਲੀ ਬੈਠਾ ਵਾ, ਉਹਨਾਂ ਨੂੰ ਕੀ ਪਤਾ ਕਿਉਂ ਕਿ ਵਿਲਿੰਗਨੈਸ ਦੀ ਕਮੀ ਹੈ, ਇੱਛਾ ਸ਼ਕਤੀ ਨਹੀਂ ਹੈ, ਤਾਂ ਹੀ ਅਜਿਹੇ ਹਾਲਾਤ ਬੰਦੇ ਜਾ ਰਹੇ ਨੇ। ਬੇਹਦ ਸ਼ੁਕਰੀਆ ਖਹਿਰਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇਸ ਸਾਰੇ ਮਸਲੇ ਨੂੰ ਲੈ ਕੇ। ਸੋ ਹਮਲਾਵਰ ਵਿਰੋਧੀ ਹੋਣ ਜਾਂ ਨਾ ਹੋਣ, ਪੰਜਾਬ ਦੀ ਜਨਤਾ ਜ਼ਰੂਰ ਖੂਨ ਦੇ ਹੰਝੂ ਰੋ ਰਹੀ ਹੈ, ਸਰਕਾਰ ਜਾਗੇ ਭਾਵੇਂ ਨਾ ਜਾਗੇ, ਪੰਜਾਬ ਦੀ ਜਨਤਾ ਜ਼ਰੂਰ
रातां जाग जाग कट्टन नूं मजबूर हो रही है क्योंकि हालात ही अजिहे बन गए हैं क्योंकि सवेरे अगली सुबह की होना है किसी नूं कुछ नहीं पता। अगली सुबह किसी घर दे विच सत्थर विज जाण किसी नूं नहीं पता। अगली सुबह किसी दे घर दे विच कोई वड्डी क्राइम की वारदात हो जाए कतलो गारत हो जाए किसी नूं नहीं पता। यह हालात पंजाब दे विच हो चुके हैं। NCRB की रिपोर्ट जो निकल के सामने आई है, जो आंकड़े निकल के सामने आए ने, जो तथ्य निकल के सामने आए ने, पंजाब नूं पहले जी हाँ बिल्कुल मुरले नंबर के उपर खड़ा करके रख दिता है। और वाकई ची हालात जमीनी हकीकत से भी नज़र आते हैं, ना सिर्फ रिपोर्टा के सफ़ों के उपर। वाकई ची मसला बेहद गंभीर है। अपील यही की जा सकती है कि जे हुण भी ना सरकारां जागियां, हुण भी पुलिस प्रशासन ना जागिया, हुण भी वड्डियां मच्छियां ना फड़िया गया, हुण भी नशियां का यह मकड़ जाल ना तोड़िया गया तो पंजाब दे विच गबरू लभिया नहीं लभने।